पुठे सिद्धे जे क्यों गाने गाई जाने हो विच पंजाब दे रह के गंद फैलाई जाने हो गाने दा शौक तो बचपन तो ही सी स्कूल टाइम दे विच असी गाउंदे सी भी शोर शराबा करना टेबल ते खड़ के गाउणा या किते फंक्शन दे विच गाउणा सिंगल ट्रैक जी महामाई अज काली मैया जी दा टाइटल है अज काली मैया महामाई कालका मैया दी जिहड़ी भेट आई है अज काली मैया तुसीं सुनिया होगा कि बुल्ला नचिया इश्क दे साजां ते जो कि अजकल ज्योति सुल्ताना नूरा जी गा रहे ने बुल्ला नचिया इश्क दे साजां ते उही राइटर ने उन्हां दी कलम दे विच्चों ही अज काली मैया हो फड़ लो मित्र हो मेरे ओ विरसा रुड़िया जांदा ए ओ फड़ लो मित्र हो मेरे ओ विरसा रुड़िया जांदा ए हो पुत्र मां तो वख हो के पुत्र मां तो वख हो के हुण तुरिया जांदा ए उस्ताद हंसराज हंस जी मास्टर सलीम जी फिरोज खान पाजी सरदूल पाजी इन्हां तों वधिया सुरीला सिंगर मैनूं नहीं कोई चंगा लगदा प्रेम उहदे टीवी चैनल देखण वाले सारे ही दर्शकों जोगिंदर सिंह गिल मोगा वालों सत श्री अकाल जी दोस्तों अज असी बैठे हाँ मोगा दे वार्ड नंबर 25 दे विच जिथे अज असी तुहाडी मुलाकात करावांगे सूफी सिंगर गोगी मोगा जी दे नाल जो कि काफ़ी सुरीला गाउंदे हन अते इन्हां दा एक नवां सिंगल ट्रैक आया है आओ दोस्तों गल करदे हाँ गोगी मोगा जी दे नाल सत श्री अकाल जी हाँ जी सत श्री अकाल जी साहबजानों पहला वाहेगुरू जी का खालसा श्री वाहेगुरू जी की फतेह मैं तहे दिलों धन्यवाद हाँ प्राइम उहदे टीम का कि जिन्हां दे चैनल के माध्यम राही मैनूं तुहाडे रूबरू होने का मौका मिलिया मैं तहे दिलों सारी टीम का धन्यवाद करदा हाँ जी गोगी मोगा जी सब तो पहला तो तुसीं सानूं अपने परिवार बारे जानकारी दिओ जी सो बिल्कुल जी साढ़े परिवार दे विच असी चार भाई चारों मैरिड है मेरे फादर साहब एक्सपायर हो चुके हैं माता जी पिछले 2-3 साल तो एक्सपायर हो गए और सब दे अपने अपने बच्चे ने चारों भाई असी कट्ठे रहने हैं और परमात्मा की दया कि अजकल दे जमाने दे विच कट्ठा रहना बहुत औखा भाजी सो साडे सियाने बजुर्ग दसदे हुंदे सी कि एक उंगल है जिहड़ी वह हर कोई तोड़ सकदा ते जदों चार उंगलां इकट्ठियां कर लईए तां उह कसुन बणदा सो परमात्मा की कृपा नाल इस टाइम असी सारे भाई कसुन बण के बैठे हैं अच्छा गोगी मोगा जी सब तो पहला सानू तुसीं इह दस्सो वी तुहानूं जिहड़ा गाउण दा शौक आ इह गाउण दा शौक कदों तों किवें लग्गिया जी गाउण दा शौक जी गाउण दे शौक बारे जे मैं गल करां तां परमात्मा की कृपा नाल गाउण दा शौक तां बचपन तों ही सी स्कूल टाइम दे विच असी गाउंदे सी भी शोर शराबा करना टेबल ते खड़ के गाउणा या किते फंक्शन दे विच गाउणा उस तों बाद जे गल करिए कि इस वल रुझान कदों होया तां 2011 दे विच मेरी मैरिज होई 2011 दे विच समथिंग ते 2011 दे विच ही मैनूं गाउण दा जिहड़ा शौक ज़्यादा जाग गया आफ्टर मैरिज मैं उस्ताद बरकत सिद्धू साहब सो जिन्हां नूं सारी दुनिया जानदी है सूफी सिंगर उस्ताद बरकत सिद्धू साहब जिन्हां दी रहमतां दे सदका मैनूं गाउण दा शौक जाग गया और गाउण दा दुनिया दे विच विचरन दा मौका मिलिया सो मैं उन्हां दे बेटे दा उस्ताद मिंदी सिद्धू साहब दा शागिर्द भी पै गया 2011 ਦੇ ਵਿੱਚ ਹੀ ਮੈਂ ਉਹਨਾਂ ਦਾ ਸ਼ਾਗਿਰਦ ਪੈ ਗਿਆ ਉਸਤਾਦ ਮਹਿੰਦਰਪਾਲ ਸਿੱਧੂ ਸਾਹਿਬ ਦਾ ਜੀ ਤੇ ਸਰ ਜਿਹੜਾ ਹੁਣ ਤੁਹਾਡਾ ਸਿੰਗਲ ਟਰੈਕ ਆਇਆ ਇਹਦੇ ਬਾਰੇ ਦਿਓ ਜਾਣਕਾਰੀ ਹਾਂਜੀ ਸਿੰਗਲ ਟਰੈਕ ਜੀ ਮਹਾਮਾਈ ਅੱਜ ਕਾਲੀ ਮਈਆ ਜਿਹਦਾ ਟਾਈਟਲ ਹੈ ਅੱਜ ਕਾਲੀ ਮਈਆ ਮਹਾਮਾਈ ਕਾਲਕਾ ਮਈਆ ਦੀ ਜਿਹੜੀ ਭੇਟ ਆਈ ਹੈ ਅੱਜ ਕਾਲੀ ਮਈਆ ਸੋ ਬਹੁਤ ਹੀ ਵਧੀਆ ਤਰੀਕੇ ਨਾਲ ਪੇਸ਼ ਕੀਤੀ ਹੈ ਤੁਹਾਡੀ ਕਚਹਿਰੀ ਦੇ ਵਿੱਚ ਔਰ ਬਹੁਤ ਹੀ ਭਰਮਾ ਹੁੰਗਾਰਾ ਮਿਲ ਰਿਹਾ ਅੱਜ ਕਾਲੀ ਮਈਆ ਨੂੰ ਕਿਉਂਕਿ ਉਹਦਾ ਜਿਹੜਾ ਮਿਊਜ਼ਿਕ ਹੈ ਇੱਕ ਡਿਫਰੈਂਟ ਹੈ
ਉਹਦੇ ਜਿਹੜੇ ਬੋਲ ਇੱਕ ਡਿਫਰੈਂਟ ਹੈ, ਉਹਦੀ ਵੀਡੀਓ ਜਿਹੜੀ ਇੱਕ ਡਿਫਰੈਂਟ ਹੈ, ਸਾਰੀਆਂ ਚੀਜ਼ਾਂ ਤੋਂ ਹਟ ਕੇ ਹੈ। ਸੋ ਇਸ ਭੇਟ ਦੇ ਜਿਹੜੇ ਲੇਖਕ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਮਾਹੀ ਘਰਿਆਲਾ ਜੀ, ਤੁਸੀਂ ਸੁਣਿਆ ਹੋਊਗਾ ਕਿ ਬੁੱਲ੍ਹਾ ਨੱਚਿਆ ਇਸ਼ਕ ਦੇ ਸਾਜ਼ਾਂ 'ਤੇ, ਜੋ ਕਿ ਅੱਜ ਕੱਲ੍ਹ ਜੋਤੀ ਸੁਲਤਾਨਾ ਨੂਰਾਂ ਜੀ ਗਾ ਰਹੇ ਨੇ ਬੁੱਲ੍ਹਾ ਨੱਚਿਆ ਇਸ਼ਕ ਦੇ ਸਾਜ਼ਾਂ 'ਤੇ। ਉਹੀ ਰਾਈਟਰ ਨੇ, ਉਹਨਾਂ ਦੀ ਕਲਮ ਦੇ ਵਿੱਚੋਂ ਹੀ ਅੱਜ ਕਾਲੀ ਮਈਆ, ਇਹਨਾਂ ਦਾ ਮਿਊਜ਼ਿਕ ਜਿਹੜਾ ਉਹ ਮੇਰੇ ਵੱਡੇ ਭਾਈ ਸਾਹਿਬ ਐਮ ਵੀਰ ਜੀ ਮੰਗਾ ਵੀਰ ਉਹਨਾਂ ਨੇ ਕੀਤਾ, ਔਰ ਇਹਨਾਂ ਨੂੰ ਪੇਸ਼ ਕਰਨ ਵਾਲੀ ਜਿਹੜੀ ਕੰਪਨੀ ਹੈ ਗੌਰਵ ਸੀਰੀਜ਼ ਪ੍ਰੋਡਕਸ਼ਨ, ਗੌਰਵ ਸੀਰੀਜ਼ ਪ੍ਰੋਡਕਸ਼ਨ ਵੱਲੋਂ ਸਾਡੀ ਜਿਹੜੀ ਭੇਟ ਹੈ ਮਹਾਮਾਈ ਦੀ ਉਹ ਪੇਸ਼ ਕੀਤੀ ਗਈ ਹੈ। ਮੈਂ ਤਹਿ ਦਿਲੋਂ ਸਾਰੀ ਟੀਮ ਦਾ ਧੰਨਵਾਦ ਕਰਦਾ, ਗੌਰਵ ਸੀਰੀਜ਼ ਪ੍ਰੋਡਕਸ਼ਨ ਜਿਨ੍ਹਾਂ ਦੇ ਮਾਲਕ ਸਾਡੇ ਭਾਈ ਸਾਹਿਬ ਵੱਡੇ ਭਾਈ ਸਾਹਿਬ ਰਾਜੂ ਕਟਾਰੀਆ ਜੀ, ਉਹਨਾਂ ਨੇ ਵੀ ਜੀ ਜਾਨ ਨਾਲ ਇਸ ਭੇਟ ਨੂੰ ਨਿਭਾਇਆ। ਮੈਂ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੱਛਾ ਗੋਗੀ ਮੋਗਾ ਜੀ, ਅਸੀਂ ਚਾਹਵਾਂਗੇ ਵੀ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਭੇਟ ਦੇ ਕੁਛ ਟੱਪੇ ਸੁਣਾਓ ਜੀ। ਹਾਂ ਜੀ ਬਿਲਕੁਲ ਜੀ। ਉਹ ਖੰਡਾ ਤੇ ਖੱਪਰ ਦੇਖੋ ਚੱਕੀ ਜਾਂਦੀ ਹੈ, ਵੱਡ ਵੱਡ ਰਾਕਸ਼ਾਂ ਨੂੰ ਸੱਟੀ ਜਾਂਦੀ ਹੈ, ਉਹ ਪਿਆਸੀ ਹਰ ਇੱਕ ਬੂੰਦ ਦੀ ਉਹ ਮੇਰੀ ਕਾਲੀ ਮਈਆ, ਰਾਕਸ਼ਾਂ ਨੂੰ ਢੂੰਡਦੀ ਉਹ ਮੇਰੀ ਕਾਲੀ ਮਈਆ, ਰਾਕਸ਼ਾਂ ਨੂੰ ਢੂੰਡਦੀ ਉਹ ਅੱਜ ਕਾਲੀ ਮਈਆ। ਗੁੱਗੀ ਜੀ, ਜਿਸ ਤਰ੍ਹਾਂ ਵੀ ਤੁਹਾਨੂੰ ਗਾਉਣ ਦਾ ਸ਼ੌਂਕ ਆ, ਗਾਉਣ ਦੇ ਸ਼ੌਂਕ ਤੋਂ ਇਲਾਵਾ ਤੁਹਾਨੂੰ ਹੋਰ ਕੀ ਸ਼ੌਂਕ ਹੈ ਜੀ? ਗਾਉਣ ਦਾ ਸ਼ੌਂਕ ਹੈ ਜੀ ਮੈਨੂੰ, ਜਿਹੜਾ ਹੈ ਮੈਂ ਤੁਹਾਨੂੰ ਦੱਸ ਚੁੱਕਿਆ ਕਿ 2011 ਤੋਂ ਮੈਨੂੰ ਸੰਗੀਤ ਦਾ ਜਿਹੜਾ ਸ਼ੌਂਕ ਜਾਗਿਆ। ਸੋ ਪਰਮਾਤਮਾ ਦੀ ਕਿਰਪਾ, ਉਹਦੇ ਚਲਦੇ ਚਲਦੇ ਹੀ ਮਹਾਮਾਈ ਦੇ ਜਾਗਰਣ ਵੀ ਕਰੀ ਜਾਂਦੇ ਹਾਂ, ਮੇਲਿਆਂ 'ਚ ਵੀ ਗਾਈ ਜਾਂਦੇ ਹਾਂ। ਸੋ ਬਸ ਇਹੀ ਸ਼ੌਂਕ ਸੀਗਾ, ਇਹੀ ਤਮੰਨਾ ਸੀ ਜ਼ਿੰਦਗੀ ਦੀ ਕਿ ਕਿਤੇ ਨਾ ਕਿਤੇ ਮੁਕਾਮ ਹਾਸਲ ਹੋ ਜਾਵੇ। ਸੋ ਸੰਘਰਸ਼ ਦੇ ਵਿੱਚ ਖੜ੍ਹੇ ਹਾਂ, ਲਾਈਨ ਦੇ ਵਿੱਚ ਖੜ੍ਹੇ ਹਾਂ, ਕਿਤੇ ਨਾ ਕਿਤੇ ਤਾਂ ਸਾਡੀ ਵਾਰੀ ਆਊਗੀ। ਸਰ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਅੱਜ ਕੱਲ੍ਹ ਦੇ ਜਿਹੜੇ ਗਾਇਕ ਆ ਉਹ ਨਸ਼ੇ ਨੂੰ ਔਰ ਹਥਿਆਰਾਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਸੋ ਦੇਖੋ ਜੀ, ਗੱਲ ਕਰੀਏ ਅੱਜ ਕੱਲ੍ਹ ਦੀ ਗਾਇਕੀ ਦੀ, ਤਾਂ ਗਾਇਕੀ ਤਾਂ ਲੋਕ ਤਾਂ ਡਿਪੈਂਡ ਹੀ ਨਸ਼ਿਆਂ ਦੇ ਅਤੇ ਅਸਲੇ 'ਤੇ ਰਹਿ ਗਏ ਆ। ਪਰ ਜੇ ਅਸੀਂ ਗੱਲ ਕਰੀਏ ਪੁਰਾਣੀ ਗਾਇਕੀ ਦੀ, ਤਾਂ ਮੈਂ ਤਾਂ ਇਹ ਗੱਲ ਜਾਣਦਾ ਕਿ ਬਾਬਾ ਗੁਰਦਾਸ ਹਾਣੀ ਜਾਂ ਸਾਡੇ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ, ਉਸਤਾਦ ਹੰਸ ਰਾਜ ਹੰਸ ਜੀ, ਮਾਸਟਰ ਸਲੀਮ ਜੀ, ਫਿਰੋਜ਼ ਖਾਨ ਭਾਅ ਜੀ, ਸਰਦੂਲ ਭਾਅ ਜੀ, ਇਹਨਾਂ ਤੋਂ ਵਧੀਆ ਸੁਰੀਲਾ ਸਿੰਗਰ ਮੈਨੂੰ ਨਹੀਂ ਕੋਈ ਚੰਗਾ ਲੱਗਦਾ। ਸੋ ਅੱਜ ਕੱਲ੍ਹ ਦੇ ਸਿੰਗਰਾਂ ਦੀ ਗੱਲ ਕਰੀਏ ਤਾਂ ਉਹ ਜਿਹੜੇ ਸਿੰਗਰ ਨੇ ਕੁਛ ਸਮੇਂ ਲਈ ਨੇ, ਕੁਛ ਸਮਾਂ ਹੁੰਦਾ, ਅਤੇ ਹਥਿਆਰਾਂ ਨੂੰ ਪ੍ਰਮੋਟ ਕਰਕੇ ਅਸੀਂ ਕਲਾਕਾਰ ਤਾਂ ਜ਼ਰੂਰ ਬਣ ਜਾਂਦੇ ਹਾਂ, ਪਰ ਅਸੀਂ ਲੇਜੈਂਟ ਨਹੀਂ ਬਣਦੇ। ਲੇਜੈਂਟ ਜਿਹਨੂੰ ਅਸੀਂ ਲੇਜੈਂਟ ਕਹਿ ਦਿੰਦੇ ਕਿ ਜੋ ਤੁਹਾਨੂੰ ਆਉਣ ਵਾਲੇ 10 ਸਾਲਾਂ ਬਾਅਦ ਵੀ ਸੁਣਿਆ ਜਾਵੇ, ਬਟ ਉਹ ਜਿਹੜੇ ਅੱਜ ਕੱਲ੍ਹ ਦੇ ਕਲਾਕਾਰ ਨੇ ਉਹ ਸਿਰਫ ਚੰਦ ਦਿਨਾਂ ਦੇ ਕਹਿ ਲਓ, ਚੰਦ ਮਹੀਨਿਆਂ ਦੇ ਕਹਿ ਲਓ, ਜਾਂ ਚੰਦ ਸਾਲਾਂ ਦੇ ਕਹਿ ਲਓ। ਗੋਗੀ ਮੋਗਾ ਜੀ, ਤੁਸੀਂ ਸਾਨੂੰ ਗਾਉਣ ਬਾਰੇ ਤਾਂ ਦੱਸਿਆ, ਪਰ ਇਸ ਤੋਂ ਇਲਾਵਾ ਤੁਹਾਡਾ ਕੀ ਬਿਜ਼ਨਸ ਹੈ ਜੀ, ਹੋਰ ਕੀ ਕਰਦੇ ਹੋ ਤੁਸੀਂ? ਜੀ ਬਿਲਕੁਲ ਜੀ, ਮੇਰਾ ਜਿਹੜਾ ਅਸਲ ਮੈਂ ਕਿੱਤਾ ਉਹ ਪਰਮਾਤਮਾ ਦੀ ਕਿਰਪਾ ਨਾਲ ਮੈਡੀਕਲ ਸਟੋਰ ਦਾ, ਔਰ ਨਾਲ ਦੀ ਨਾਲ ਹੀ ਜਿਹੜਾ ਮੇਰਾ ਸ਼ੌਂਕ ਵੀ ਹੈ ਕਿ ਮੈਂ ਲਿਖਣਾ ਵੀ ਪਸੰਦ ਕਰਦਾ। ਅੱਛਾ, ਤੁਸੀਂ ਨਾਲ ਲਿਖਦੇ ਵੀ ਹੋ? ਅਤੇ ਚਲੋ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਦਰਸ਼ਕ ਜਿਹੜੇ ਪ੍ਰਾਈਮ ਉਹਦੇ ਟੀ ਵੀ ਚੈਨਲ ਦੇਖ ਰਹੇ ਆ ਉਹਨਾਂ ਨੂੰ ਕੁਛ ਜੋ ਕੁਛ ਤੁਸੀਂ ਲਿਖਿਆ ਥੋੜ੍ਹਾ ਜਿਹਾ ਉਹਦੇ ਵਿੱਚੋਂ ਵੀ ਕੁਛ ਸੁਣਾਓ ਜ਼ਰੂਰ। ਜੀ ਬਿਲਕੁਲ, ਮੈਂ ਬਿਲਕੁਲ ਸੁਣਾਊਂਗਾ ਜੀ। ਸਭ ਨਾਲੋਂ ਪਹਿਲਾਂ ਤਾਂ ਮੈਂ ਦੱਸ ਦੇਵਾਂ ਕਿ ਜਿਹੜਾ ਸਾਡੀ ਲਿਖਤ ਹੈ ਉਹ ਸਾਨੂੰ ਅਸੀਂ ਮਾਂ ਬੋਲੀ ਨਾਲ, ਮਾਂ ਬੋਲੀ ਦੇ ਹਿੱਤਾਂ 'ਚ ਰਹਿ ਕੇ ਹੀ ਲਿਖਦੇ ਹਾਂ, ਔਰ ਪੰਜਾਬ ਦੇ ਵਿੱਚ ਰਹਿੰਦੇ ਹਾਂ ਤਾਂ ਪੰਜਾਬ ਦੀ ਗੱਲ ਕਰਾਂਗੇ। ਸੋ ਅੱਜ ਕੱਲ੍ਹ ਦੀ ਗਾਇਕੀ ਨੂੰ ਨਾ ਪ੍ਰਮੋਟ ਕਰਦੇ ਹੋਏ, ਪੁਰਾਣੇ ਕਲਾਕਾਰਾਂ ਨੂੰ ਯਾਦ ਕਰਦੇ ਹੋਏ ਜਿਹੜੀ ਚੀਜ਼ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਕਿ ਇੱਕ ਮਾਂ ਅਤੇ ਪੁੱਤ ਦਾ ਜਿਹੜਾ ਰਿਸ਼ਤਾ ਉਹ ਜਦੋਂ ਦੂਰ ਹੁੰਦਾ ਪੁੱਤ ਮਾਂ ਤੋਂ, ਉਹਦੇ ਬਾਰੇ ਮੈਂ ਕੁਛ ਸ਼ਬਦ ਤੁਹਾਨੂੰ। ਉਹ ਫੜ ਲਓ ਮਿੱਤਰ ਉਹ ਮੇਰੇ ਉਹ ਵਿਰਸਾ ਰੁੜਿਆ ਜਾਂਦਾ ਏ, ਉਹ ਫੜ ਲਓ ਮਿੱਤਰ ਉਹ ਮੇਰੇ ਉਹ ਵਿਰਸਾ ਰੁੜਿਆ ਜਾਂਦਾ ਏ, ਉਹ ਪੁੱਤਰ ਮਾਂ ਤੋਂ ਵੱਖ ਹੋ ਕੇ, ਪੁੱਤਰ ਮਾਂ ਤੋਂ ਵੱਖ ਹੋ ਕੇ ਹੁਣ ਤੁਰਿਆ ਜਾਂਦਾ ਏ, ਫੜ ਲਓ ਮਿੱਤਰ ਉਹ ਮੇਰੀ ਉਹ ਵਿਰਸਾ ਰੁੜਿਆ ਜਾਂਦਾ ਏ, ਉਹ ਪੰਜ ਦਰਿਆ ਪੰਜਾਬ 'ਚ ਛੇਵਾਂ ਹੋਰ ਚਲਾ ਦਿੱਤਾ, ਵਿੱਚ ਪੰਜਾਬ ਦੇ ਨਸ਼ਿਆਂ ਦਾ ਤਾਂ ਜ਼ੋਰ ਚਲਾ ਦਿੱਤਾ, ਪੰਜ ਦਰਿਆ ਪੰਜਾਬ ਦੇ ਛੇਵਾਂ ਹੋਰ ਚਲਾ ਦਿੱਤਾ, ਉਹ ਵਿੱਚ ਪੰਜਾਬ 'ਚ ਨਸ਼ਿਆਂ ਦਾ ਤਾਂ ਜ਼ੋਰ ਚਲਾ ਦਿੱਤਾ, ਉਹ ਛੱਡ ਕੇ ਮੱਖਣ ਮਲਾਈਆਂ, ਛੱਡ ਕੇ ਮੱਖਣ ਮਲਾਈਆਂ ਹਰ ਕੋਈ ਗੋਲੀਆਂ ਖਾਂਦਾ ਏ,
ਫੜ ਲਓ ਮਿੱਤਰ ਹੋ ਮੇਰੀ ਉਹ ਵਿਰਸਾ ਰੁੜਿਆ ਜਾਂਦਾ ਏ ਉਹ ਫੜ ਲਓ ਮਿੱਤਰ ਹੋ ਮੇਰੀ ਉਹ ਵਿਰਸਾ ਰੁੜਿਆ ਜਾਂਦਾ ਏ ਬਹੁਤ ਖੂਬ ਜੀ ਬਹੁਤ ਸੋਹਣਾ ਲਿਖਿਆ ਤੁਸੀਂ ਅਤੇ ਅਸੀਂ ਚਾਹੁੰਦੇ ਵੀ ਤੁਸੀਂ ਸਾਡੇ ਦਰਸ਼ਕਾਂ ਨੂੰ ਜੋ ਕੋਈ ਤੁਸੀਂ ਅੱਜ ਕੱਲ੍ਹ ਦੇ ਗਾਇਕਾਂ ਦੇ ਉੱਪਰ ਕੁਛ ਲਿਖਿਆ ਤਾਂ ਉਹ ਵੀ ਜ਼ਰੂਰ ਸੁਣਾਓ ਜੀ ਹਾਂਜੀ ਬਿਲਕੁਲ ਜੀ ਅੱਜ ਕੱਲ੍ਹ ਦੀ ਗਾਇਕੀ ਦੇ ਬਾਰੇ ਮੈਂ ਜ਼ਰੂਰ ਤੁਹਾਨੂੰ ਦੱਸਣਾ ਚਾਹੂੰਗਾ ਔਰ ਕਲਾਕਾਰਾਂ ਦੇ ਬਾਰੇ ਮੈਂ ਕੀ ਲਿਖਿਆ ਮੈਂ ਤੁਹਾਨੂੰ ਕੁਛ ਬੋਲ ਕੇ ਬਿਆਨ ਕਰਨਾ ਚਾਹੁੰਦਾ ਪ੍ਰਾਈਮ ਉਹਦੇ ਚੈਨਲ ਦੇ ਥਰੂ ਮੈਂ ਇਹ ਦੋ ਸ਼ਬਦ ਤੁਹਾਡੇ ਰੂਬਰੂ ਕਰਨਾ ਚਾਹੁੰਦਾ ਹੋ ਵਿੱਚ ਪੰਜਾਬ ਦੇ ਰਹਿ ਕੇ ਗੰਦ ਫੈਲਾਈ ਜਾਂਦੇ ਹੋ ਉਹ ਪੁੱਠੇ ਸਿੱਧੇ ਜੇ ਕਿਉਂ ਗਾਣੇ ਗਾਈ ਜਾਂਦੇ ਹੋ ਉਹ ਕਿੱਧਰ ਤੁਰ ਗਏ ਲੋਕੋ ਸਾਡੇ ਯਾਰ ਪੁਰਾਣੇ ਜੀ ਉਹ ਨਾ ਉਹ ਰਹਿ ਗਏ ਸਿੰਗਰ ਨਾ ਉਹ ਰਹਿ ਗਏ ਗਾਣੇ ਜੀ ਉਹ ਗੀਤਾਂ ਦੇ ਵਿੱਚ ਨੰਗਾ ਨਾਚ ਨਚਾਈ ਜਾਂਦੇ ਹੋ ਵਿੱਚ ਪੰਜਾਬ ਦੇ ਰਹਿ ਕੇ ਗੰਦ ਫੈਲਾਈ ਜਾਂਦੇ ਹੋ ਉਹ ਪੁੱਠੇ ਸਿੱਧੇ ਜੇ ਕਿਉਂ ਗਾਣੇ ਗਾਈ ਜਾਂਦੇ ਹੋ ਵਿੱਚ ਪੰਜਾਬ ਦੇ ਰਹਿ ਕੇ ਗੰਦ ਫੈਲਾਈ ਜਾਂਦੇ ਹੋ ਬਹੁਤ ਵਧੀਆ ਜੀ ਬਹੁਤ ਖੂਬ ਇਸ ਤੋਂ ਇਲਾਵਾ ਹੁਣ ਤੁਸੀਂ ਸਾਡੇ ਜਿਹੜੇ ਅੱਗੇ ਤੋਂ ਦਰਸ਼ਕ ਆ ਸਾਡੇ ਦਰਸ਼ਕ ਆ ਉਹਨਾਂ ਨੂੰ ਤੁਸੀਂ ਇਹ ਦੱਸੋ ਜੀ ਵੀ ਇਸ ਤੋਂ ਅੱਗੇ ਟਰੈਕ ਤੋਂ ਬਾਅਦ ਤੁਸੀਂ ਹੋਰ ਕੀ ਲੈ ਕੇ ਆ ਰਹੇ ਹੋ ਜੀ ਬਿਲਕੁਲ ਜੀ ਇਸ ਤੋਂ ਬਾਅਦ ਸਾਡਾ ਇੱਕ ਫੇਰ ਸਿੰਗਲ ਟਰੈਕ ਮਹਾਮਾਈ ਦੀ ਭੇਟ ਮੋਗੇ ਸ਼ਹਿਰ ਤੋਂ ਮੈਂ ਚੱਲ ਕੇ ਮੈਂ ਆਉਣਾ ਤੇਰੇ ਦੁਆਰੇ ਚੱਲਿਆ ਮੈਂ ਮੋਗੇ ਸ਼ਹਿਰ ਤੋਂ ਇਸ ਤੋਂ ਬਾਅਦ ਬਿਲਕੁਲ ਤਿਆਰ ਹੈ ਜੀ ਉਸ ਤੋਂ ਬਾਅਦ ਅਸੀਂ ਲੈ ਕੇ ਆ ਰਹੇ ਹਾਂ ਬੁੱਲਾ ਟੂ ਲੈ ਕੇ ਆ ਰਹੇ ਹਾਂ ਪਹਿਲਾਂ ਮਾਹੀ ਭਾਅ ਜੀ ਦਾ ਲਿਖਿਆ ਬੁੱਲਾ ਨੱਚੇ ਐਸ਼ਕ ਦੇ ਸਾਜ਼ਾਂ 'ਤੇ ਆਇਆ ਸੀ ਹੁਣ ਅਸੀਂ ਲੈ ਕੇ ਆ ਰਹੇ ਹਾਂ ਹੋ ਗਏ ਬੁੱਲੇ ਨੂੰ ਇਹਨਾਂ ਅਛਾ 'ਚੋਂ ਰੱਬ ਦੇ ਦੀਦਾਰ ਚਲੋ ਸਾਡੇ ਦਰਸ਼ਕਾਂ ਨੂੰ ਬੁੱਲਾ ਵੀ ਜ਼ਰੂਰ ਸੁਣਾਓ ਜੀ ਬਿਲਕੁਲ ਜੀ ਹੋ ਇੱਕ ਰੂ ਦੋ ਬੁੱਤ ਹੋਈਆਂ ਤਸਵੀਰਾਂ ਇਸ ਨਾਲੋਂ ਵੱਡੀਆਂ ਕੀ ਜੱਗ ਤੇ ਜਗੀਰਾਂ ਹੋ ਸੱਚੀ ਲਾਈ ਯਾਰੀ ਪਿੱਛੇ ਹਟ ਨਾ ਨੀ ਯਾਰ ਹੋ ਗਏ ਬੁੱਲੇ ਨੂੰ ਇਨਾਇਤ ਸ਼ਾਹ ਚੋਂ ਰੱਬ ਦੇ ਦੀਦਾਰ ਹੋ ਗਏ ਬੁੱਲੇ ਨੂੰ ਇਨਾਇਤ ਸ਼ਾਹ ਚੋਂ ਰੱਬ ਦੇ ਦੀਦਾਰ ਹੋ ਗਏ ਬੁੱਲੇ ਨੂੰ ਇਨਾਇਤ ਸ਼ਾਹ ਚੋਂ ਰੱਬ ਦੇ ਦੀਦਾਰ ਠੀਕ ਹੈ ਬਹੁਤ ਖੂਬ ਜੀ ਹੁਣ ਤੁਹਾਨੂੰ ਗੋਗੀ ਜੀ ਇਹ ਪੁੱਛਣਾ ਚਾਹਾਂਗੇ ਵੀ ਜਿਹੜੇ ਨੌਜਵਾਨ ਅੱਜ ਕੱਲ੍ਹ ਦੇ ਨੌਜਵਾਨ ਆ ਗਾਇਕੀ ਦੇ ਲੈਣ ਦੇ ਵਿੱਚ ਆਉਣਾ ਚਾਹੁੰਦੇ ਆ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸੋ ਸਭ ਨਾਲੋਂ ਪਹਿਲਾਂ ਤਾਂ ਮੈਂ ਇਹੀ ਉਹਨਾਂ ਨੂੰ ਸੁਜੈਸਟ ਕਰੂੰਗਾ ਕਿ ਗੁਰੂ ਬਿਨਾਂ ਗੱਤ ਨਹੀਂ ਸ਼ਾਹ ਬਿਨਾਂ ਪਤ ਨਹੀਂ ਸੋ ਸਿਆਣਿਆਂ ਨੇ ਕਿਹਾ ਅਤੇ ਗੁਰੂ ਬਿਨਾਂ ਕੋਈ ਪਾਰ ਨਹੀਂ ਲੱਗਦਾ ਜੋ ਵੀ ਕੰਮ ਕਰਨਾ ਚਾਹੁੰਦੀ ਹੈ ਅੱਜ ਕੱਲ੍ਹ ਦੀ ਪਨੀਰੀ ਜੋ ਵੀ ਕੰਮ ਕਰਨਾ ਚਾਹੁੰਦੀ ਹੈ ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਸਿੱਖੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਸੋ ਸਿੱਖ ਕੇ ਕਰੋ ਅੱਛਾ ਕਰੋ ਚੰਗਾ ਕਰੋ ਫਿਰ ਹੀ ਤੁਹਾਨੂੰ ਲੋਕ ਪਸੰਦ ਕਰਨਗੇ ਹਥਿਆਰਾਂ ਦੇ ਗਾਣੇ ਜਾਂ ਲੱਚਰ ਗਾਣੇ ਤਾਂ ਪੈਸੇ ਲਾ ਕੇ ਕੋਈ ਵੀ ਪ੍ਰਮੋਟ ਕਰ ਸਕਦਾ ਅੱਜ ਕੱਲ੍ਹ ਸਾਡੇ ਕੋਲ ਪੈਸਾ ਹੋਣਾ ਚਾਹੀਦਾ ਅਸੀਂ ਪੈਸੇ ਲਾ ਕੇ ਕਲਾਕਾਰ ਬਣ ਸਕਦੇ ਹਾਂ ਪਰ ਜੋ ਪਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਕੋਲ ਕਲਾਕਾਰੀ ਹੈ ਉਹ ਬਿਨਾਂ ਪੈਸੇ ਤੋਂ ਕਲਾਕਾਰੀ ਹੋਣੀ ਚਾਹੀਦੀ ਤੁਹਾਡੇ ਬੋਲ ਹੈ ਜਿਹੜੇ ਤੁਹਾਡੇ ਬੋਲ ਇੰਨੇ ਕਠੋਰ ਹੋਣੇ ਚਾਹੀਦੇ ਕਿ ਲੋਕਾਂ ਨੂੰ ਸਮਝ ਆਉਣ ਲੋਕਾਂ ਦੇ ਦਿਲਾਂ ਦੇ ਵਿੱਚ ਵੜ ਕੇ ਰਾਜ ਕਰਨ ਉਹਨੂੰ ਅਸੀਂ ਕਲਾਕਾਰੀ ਕਹਿ ਸਕਦੇ ਹਾਂ ਅੱਜ ਕੱਲ੍ਹ ਦੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਬੇਨਤੀ ਹੈ ਕਿ ਜਿੰਨੇ ਮੇਰੇ ਵੀਰ ਇਸ ਫੀਲਡ ਦੇ ਵਿੱਚ ਆ ਰਹੇ ਆ ਉਹਨਾਂ ਨੂੰ ਮੈਂ ਇਹ ਬੇਨਤੀ ਕਰੂੰਗਾ ਕਿ ਅੱਛਾ ਸੁਣੋ ਅੱਛਾ ਗਾਓ ਚੰਗੇ ਲੋਕਾਂ ਨੂੰ ਸੁਣੋਗੇ ਚੰਗਾ ਗਾਓਗੇ ਮਾੜਾ ਸੁਣੋਗੇ ਮਾੜਾ ਗਾਓਗੇ ਸਾਡੇ ਚੈਨਲ ਪ੍ਰੈਮ ਉਹਦੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਜੀ ਧੰਨਵਾਦ ਸਾਰੀ ਟੀਮ ਦਾ ਇੱਕ ਵਾਰ ਫਿਰ ਤਹਿ ਦਿਲੋਂ ਧੰਨਵਾਦ ਜੀ ਪ੍ਰਾਈਮ ਉਹਦੇ ਚੈਨਲ ਦਾ ਮਿਹਰਬਾਨੀ ਸ਼ੁਕਰੀਆ ਦੋਸਤੋ ਅੱਜ ਆਪਾਂ ਗੱਲਬਾਤ ਕੀਤੀ ਹੈ ਸੂਫੀ ਸਿੰਗਰ ਗੋਗੀ ਮੋਗਾ ਜੀ ਦੇ ਨਾਲ ਸਾਨੂੰ ਚਾਹੀਦਾ ਕਿ ਹਮੇਸ਼ਾ ਹੀ ਚੰਗੇ ਸਿੰਗਰਾਂ ਨੂੰ ਸੁਣਿਆ ਜਾਵੇ ਜੋ ਕਿ ਚੰਗਾ ਲਿਖਦੇ ਆ ਔਰ ਚੰਗਾ ਗਾਉਂਦੇ ਆ ਪ੍ਰੈਮ ਉਹਦੇ ਲਈ ਕੈਮਰਾਮੈਨ ਬਲਜੀਤ ਧਾਲੀਵਾਲ ਦੇ ਨਾਲ ਜੋਗਿੰਦਰ ਸਿੰਘ ਗਿੱਲ ਦੀ ਖਾਸ ਰਿਪੋਰਟ